3:37 का चांस है। सारा थोड़ा जो प्रशासन फुद्दू सारा आ रहा है 4:30। मैंने फोन 108 नूं कीता, 112 ते कीता, फायर ब्रिगेड नूं कीता, सारे आए ने सही 4:30। नमस्कार दोस्तों, मैं हाँ तुहाडा कुमार अमित। पंजाब के संगरूर जिले तो एक बेहद दर्दनाक खबर सामने आई है। संगरूर दे दिरबा इलाके दे विच एक आल्टो कार नू अग लग गई और अग इन्नी बुरी तरह लगी कि अग दे विच सवार एक महिला अंदर ही सड़ के सवा हो गई। प्राप्त जानकारी दे अनुसार एक दंपति अपने पिंड जा रहे सी, आल्टो कार दे विच वो अपने पिंड वालू जदों जा रहे सी ते सामने एक मोटरसाइकिल सवार आ रहा सी। मोटरसाइकिल सवार उन्हां दी गड्डी दे विच वजन लगा। उस मोटरसाइकिल सवार की जान बचाने लई जिस तरह ही आल्टो कार चला रहे आदमी ने अपनी कार नू साइड ते कीता, कार आउट ऑफ कंट्रोल हो गई ते उस सामने पेड़ दे विच जा वजी, क्योंकि कार CNG सी। CNG कार दे विच उहदे जिहड़ी किट लगी सी उस च ब्लास्ट हो गया और अग लग गई। अग इन्नी ज़्यादा एकदम भयंकर अग लगी कि आदमी लई बड़ी मुश्किल हो गया अपने आप नू कार दे विचों बाहर कढ़ना। किसी तरीके वह कार चो बाहर निकलिया, पर इस दौरान वो पत्नी जी है वह अंदर ही रह गई और वह कार चो निकल नहीं सकी। अग दे नाल जी पत्नी सी अंदर ही सड़ के सवाह हो गई। जिस जगह पर हादसा आया वो नाल ही खेतों के कुछ किसान काम कर रहे थे। जो उन्होंने आल्टो कार नू अग लगी देखी वह सारे भज के उत्थे पहुँचे। किसी तरह उन्होंने जड़ा कार चला रहा उस बंदे नू कार चो उन्होंने बाहर कढ़िया और नेड़े ही सड़क बनाने का काम चल रहा है जिथे एक पानी का टैंकर पिया सी। उहदे नाल उन्होंने बड़ी मुश्किल कार की अग के उपर काबू पाया। जिहड़ा युवक कार चला रहा सीगा उहदी भी हालत काफ़ी गंभीर दसी जा रही है, क्योंकि वह भी काफ़ी बुरी तरह जल चुका, उन्हें हस्पताल पहुँचाया गया है। संगरूर तो रविंदर जौली की रिपोर्ट। निकलिया बाहर वो डरदा मारा नहर चो डिग गया। नहर अग लगी हुई पग नूं मौके देख सकते हो। रेहड़ी चो रस्सा कढ़िया वह बंदे नूं नहर चो बाहर कढ़िया, उत्थों भज के इत्थे तक लिया, इतों फिर वापस चला गया, इतों फिर लिया। उन्हें बच सकना मेरे मिसेज बचने, उन्हें मिसेज तो सड़ के सवाह हो गई। अच्छा, उन्होंने लै गए पटियाले। वो तो चल नॉर्मल है जी, तो अपना सही 3:37 का चांस है। सारा थोड़ा जो प्रशासन फुद्दू सारा आ रहा है 4:30। वो इतने कोई कह रहा कानून नहीं, कोई प्रबंध नहीं, कुछ होर नहीं। ਜਿਹੜੀ ਅੱਗ ਲੱਗੀ ਹੈ ਗੱਡੀ ਹੋਈ ਐਕਸੀਡੈਂਟ ਕਿਵੇਂ ਜੀ? ਇਹ ਅੱਗ ਕੋਈ ਅੰਦਰ ਸਿਲੰਡਰ ਤੇ ਗੱਡੀ ਸੀ? ਨਹੀਂ ਸਿਲੰਡਰ ਤੇ ਗੱਡੀ, ਸਿਲੰਡਰ ਨੂੰ ਬਾਅਦ ਚ ਅੱਗ ਆਈ ਹੈਗੀ। ਪਹਿਲਾਂ ਇੰਜਨ ਤੋਂ ਚੱਲੀ ਅੱਗ, ਫਿਰ ਰਬੜਾਂ ਨੂੰ ਪਲਾਸਟਿਕ ਨੂੰ ਅੱਗ ਵੱਧਦੀ ਵੱਧਦੀ ਟਾਇਰਾਂ ਤੱਕ, ਫਿਰ ਅੱਗ ਅੱਗੇ ਚਲੀ ਗਈ। ਅੱਛਾ, ਉਹ ਲੇਡੀਜ਼ ਦਾ ਵਿੱਚੋਂ ਹੋ ਗਏ ਤੇ ਜੈਂਟਸ ਉਹਨਾਂ ਨੇ ਬਚਾ ਲਿਆ। ਜੇ ਜੈਂਟਸ ਨੂੰ ਨਾ ਕੱਢਦੇ ਤਾਂ ਉਹ ਅੱਗੇ ਨਹਿਰ 'ਚ ਰੁੜ ਜਾਂਦਾ, ਫਿਰ ਇਹ ਦੇਖ ਦੋ। ਮੈਨੇ ਫੋਨ 108 ਨੂੰ ਕੀਤਾ, 112 ਤੇ ਕੀਤਾ, ਫਾਇਰ ਬ੍ਰਿਗੇਡ ਨੂੰ ਕੀਤਾ, ਸਾਰੇ ਆਏ ਨੇ ਸਹੀ 4:30। डर गया, पैर स्लिप हो गया, डिगे नहर ची, पग नूं अग लगी, फिर उन्होंने रस्सा फड़ाया, फिर बाहर खिंचिया, रेहड़ी च रस्से पए सीगे, फिर बाहर खिंचिया, फिर बेचारे इधर लिया, इतों फिर इधर लैके फिर भज भज के आए। उन्हें बाद पटियाले तो आ रहे थे, खानपुर के दस रहे ने। एज थोड़ी 35-40 के बीच है जी। हाँ जी, जी अग लगी जी किवें लगी, चांस किवें बने? ये चांस गड्डी टच हो गई, अगों स्पार्क हो गई होनी। किसी बचा रहे थे किवें चांस? ये मोटरसाइकिल बचा रहे थे, मोटरसाइकिल चल निकल गया, वो कट मार गया।
ਬਾਈ ਜੀ ਆਹ ਉਰੇ ਹੋਇਆ ਆਪਣਾ ਆਪਣਾ ਆਹੀ ਜ਼ਮੀਨ ਆਪਣੀ ਅਸੀਂ ਆਪਣੀ ਮੋਟਰ 'ਤੇ ਬੈਠੇ ਤੇ ਕਿ ਅਸੀਂ ਕੋਲ ਖੜਕਾ ਸੁਣਿਆ ਵੀ ਕੀ ਹੋਇਆ ਉਹਦੇ ਬਾਈ ਦੀਆਂ ਕੁੱਕਾਂ ਲੱਗ ਗਿਆ ਮਾਰਨ ਨੂੰ ਨਿਕਲ ਕੇ ਵਿੱਚੋਂ ਕਿੰਨੇ ਕੁ ਵਜੇ ਦਾ ਇਹ ਤਕਰੀਬਨ 3:15 ਦਾ ਇੱਥੇ ਕਿਤੇ ਟਾਈਮ 'ਤੇ ਹੈਗਾ ਜੀ ਤੁਸੀਂ ਖੇਤਾਂ 'ਚ ਅਸੀਂ ਖੇਤਾਂ 'ਚ ਆਪਣੀ ਮੋਟਰ 'ਤੇ ਵੀ ਲਾਈਟ ਆਈ ਤੀ 3 ਵਜੇ ਅਸੀਂ ਪਾਣੀ ਪੁਣੀ ਕਰਦੇ ਤੇ ਆ ਕੇ ਜਦ ਅਸੀਂ ਦੇਖਿਆ ਇੱਕ ਬਾਈ ਰੇੜੀ ਵਾਲਾ ਮੇਰੇ ਤੋਂ ਪਹਿਲਾਂ 2 ਮਿੰਟ ਪਹਿਲਾਂ ਪਹੁੰਚ ਗਿਆ ਸੀ ਉਹਨੇ ਦੇਖਿਆ ਉਹ ਕੁੱਕਾ ਮਾਰ ਰਿਹਾ ਸੀ ਉਹ ਰੱਸਾ ਲਿਆ ਉਹ ਬਾਈ ਨੇ ਰੱਸੇ ਨਾਲ ਵਿੱਚੋਂ ਬੰਦਾ ਨਹਿਰ 'ਚੋਂ ਕੱਢਿਆ ਠੀਕ ਆ ਅੱਗ ਪੂਰੀ ਭਾਗ ਚੁੱਕੀ ਤੀ ਹੱਥ ਜਿਵੇਂ ਬਲਾਸਟ ਦੀ ਤਰ੍ਹਾਂ ਹੋਇਆ ਸਾਰਾ ਕੁਛ ਕੀ ਕਾਰਨ ਲੱਗਦਾ ਤੁਹਾਨੂੰ ਕਿਉਂ ਲੱਗੀ ਇਹ ਕਹਿੰਦੇ ਉਹ ਮੁੰਡੇ ਨੇ ਸਾਨੂੰ ਦੱਸਿਆ ਉਹਨੇ ਜਿਹੜਾ ਖੁਦ ਨਿਕਲਿਆ ਕਹਿੰਦਾ ਬਾਈ ਮੁੰਡਾ ਮੋਟਰਸਾਈਕਲ ਵਾਲਾ ਕੱਟ ਮਾਰ ਗਿਆ ਲਵੋਂ ਦੀ ਠੀਕ ਹੈ ਉਹ ਤੋਂ ਸਿੱਧਾ ਉਹਦੇ ਵਿੱਚ ਵੱਜੀ ਦਰਖਤ 'ਚ ਵੱਜੀ ਉਹ ਮੁੰਡਾ ਆਪ ਨਿਕਲ ਕੇ ਨਹਿਰ 'ਚ ਗਿਰ ਗਿਆ ਇਹ ਦੱਸਿਆ ਜਾ ਰਿਹਾ ਵੀ ਸਿਲੰਡਰ ਦੇ ਗੱਡੀ ਹਾਂਜੀ ਇਹ ਕਾਰਨ ਵੀ ਹੋ ਸਕਦਾ ਸੀਐਨਜੀ ਹੈ ਸੀਐਨਜੀ ਹੈ ਗੈਸ ਵਾਲੀ ਪੂਰੀ ਇੰਨਾ ਅੱਗ ਲੱਗੀ ਆ 1 ਸਕਿੰਟ ਦੇ ਵਿੱਚ 5-7 ਸਕਿੰਟਾਂ 'ਚ ਮਤਲਬ ਲੇਡੀ ਨੂੰ ਨਿਕਲਣ ਦਾ ਮੌਕਾ ਬਿਲਕੁਲ ਨਹੀਂ ਮਿਲਿਆ ਜੀ ਉਹ ਤਾਂ ਸਾਨੂੰ ਲੇਡੀਜ਼ ਵੀ ਜਦੋਂ ਮੁੰਡਾ ਹਾਂਜੀ ਉਹ ਮੁੰਡਾ ਅਸੀਂ ਕੱਢਿਆ ਅਸੀਂ ਮੁੰਡੇ ਨੂੰ ਕੱਢ ਕੇ ਉਹਨਾਂ ਖਿੱਚ ਲਏ ਉਹਨੇ ਬਾਅਦ 'ਚ ਸਾਨੂੰ ਉਹਨੇ ਦੱਸਿਆ ਬਾਈ ਮੇਰੀ ਘਰ ਵਾਲੀ ਆ ਵਿੱਚੋਂ ਉਹਨੇ ਛਾਲ ਮਾਰੀ ਜਾਂ ਗਿਰਿਆ ਉਹ ਗਿਰ ਗਿਆ ਜੀ ਚੱਕਰਾ ਛਾਲ ਕਿਉਂ ਮਾਰੂਗਾ ਭਾਈ ਸਾਹਿਬ ਨਾ ਨਾ ਗਲਤ ਗੱਲ ਕਰ ਰਹੇ ਹੋ ਬਿਲਕੁਲ ਗਲਤ ਬਿਲਕੁਲ ਗਲਤ ਛਾਲ ਕਿਉਂ ਮਾਰੂਗਾ ਨਹੀਂ ਨਹੀਂ ਇਹ ਤਾਂ ਅਸੀਂ ਕਹਿੰਦੇ ਨਹੀਂ ਨਹੀਂ ਵੀਰ ਜੀ ਅਸੀਂ ਦਿੰਨੇ ਆ ਉਹ ਬੰਦੇ ਨੇ ਬਿਲਕੁਲ ਗਿਰਿਆ ਉਹ ਠੀਕ ਹੈ ਤਿਲਕ ਕੇ ਆਪਣੇ ਆਪ ਨੂੰ ਚੱਕਰਾ ਵਿੱਚ ਗਿਰ ਘਬਰਾ ਗਿਆ ਘਬਰਾਉਣ ਦੇ ਕਾਰਨ ਉਹ ਵਿੱਚ ਗਿਰ ਗਿਆ ਠੀਕ ਹੈ ਬਿੱਕਰ ਸਿੰਘ ਅਲੀ ਸੋਨੀ ਸਨ ਆਫ ਰਾਮਪਾਲ ਸਿੰਘ ਪਿੰਡ ਖਾਨਪੁਰੇ ਦਾ ਇਹ ਨਾਲ ਇਹਦੀ ਵਾਈਫ ਦੱਸੀ ਜਾ ਰਹੀ ਹੈ ਸਿਮਰਜੀਤ ਕੌਰ ਸੀਗੇ ਉਰਫ ਸੋਨੀ ਪਿੰਡ ਇਹ ਇੱਥੇ ਖਾਨਪੁਰ ਦੇ ਦੋਨੋਂ ਮੀਆਂ ਬੀਬੀ ਸੀਗੇ ਜਿਹਦੇ ਵਿੱਚੋਂ ਜਿਹੜੀ ਲੇਡੀਜ਼ ਨੇ ਉਹ ਆ ਉਹਨਾਂ ਨੂੰ ਜ਼ਿਆਦਾ ਸੜ ਗਏ ਸੀਗੇ ਉਹ ਝੁਲਸ ਗਏ ਸੀਗੇ ਉਹਨਾਂ ਹੀ ਤਾਂ ਮੌਕੇ 'ਤੇ ਡੈਥ ਹੋ ਗਈ ਕਿੱਥੋਂ ਕਿਤੇ ਜਾ ਰਹੇ ਸੀਗੇ ਜਿਹੜੀ ਫੈਮਿਲੀ ਜਾ ਰਹੀ ਸੀਗੀ ਇਹ ਆਪਣੇ ਪਿੰਡ ਜਾ ਰਹੇ ਸੀਗੇ ਖਾਨਪੁਰ ਪਟਿਆਲੇ ਤੋਂ ਕੀ ਕਰਦਾ ਜੀ ਮੁੰਡਾ ਜਿਹੜਾ ਇਹ ਮੁੰਡਾ ਉਹਦਾ ਮਕੈਨਿਕ ਆ ਕਾਰ ਮਕੈਨਿਕ ਉਹਦਾ ਕੰਮ ਕਰਦਾ ਇਹਦੀ ਜਿਹੜੀ ਵਾਈਫ ਹੈ ਉਹ ਮੌਕੇ 'ਤੇ ਮੌਤ ਹੋ ਗਈ ਉਹਨਾਂ ਦੀ ਮੌਕੇ ਦੀ ਮੌਤ ਹੋ ਗਈ ਸਰ ਕੁਛ ਪਤਾ ਲੱਗੇ ਵੀ ਘਟਨਾ ਹੋਈ ਕਿਵੇਂ ਜਾਂ ਕਿਵੇਂ ਘਟਨਾ ਦੇਖੋ ਦੱਸਿਆ ਤਾਂ ਜਾ ਰਿਹਾ ਵੀ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਦਰਖਤ ਦੇ ਵਿੱਚ ਵੱਜੀ ਦਰਖਤ ਵੱਜਣ ਕਰਕੇ ਇਹਨੂੰ ਅੱਗ ਲੱਗ ਗਈ ਇਹਦੇ ਵਿੱਚ ਕਿੱਟ ਲੱਗੀ ਹੋਈ ਆ ਮੋਸਟਲੀ ਅੱਜ ਕੱਲ੍ਹ ਚਾਂਸ ਇਹ ਕਿੱਟ ਕਰਕੇ ਹੁੰਦੇ ਆ ਵੀ ਅੱਗ ਬੜੀ ਛੇਤੀ ਲੱਗ ਜਾਂਦੀ ਆ ਜਿਹੜਾ ਬੰਦਾ ਵਿਕਰਮ ਹੈ ਜੀ ਉਹ ਬੰਦਾ ਕਿੰਨੇ ਕੁ ਝੁਲਸਿਆ ਗਿਆ ਜਾਂ ਕੁਛ ਪਤਾ ਲੱਗਿਆ ਮੈਨੂੰ ਉਹਦਾ ਕੋਈ 10-15% ਹੀ ਹੈ ਜੀ ਉਹ ਠੀਕ ਨੇ ਆਊਟ ਆਫ ਡੇਂਜਰ ਨੇ ਲੱਕੀਲੀ ਇਹਨਾਂ ਕੋਲ ਇੱਕ ਬੇਟਾ ਦੱਸਿਆ ਜਾ ਰਿਹਾ ਜੀ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਹ ਜੀ ਸਾਨੂੰ ਇਨਫੋਰਮੇਸ਼ਨ 3:30 ਦੀ ਹੈ ਜੀ ਇਹ ਫਾਇਰ ਬ੍ਰਿਗੇਡ ਆਈ ਹੈ ਜੀ ਉਦੋਂ ਤੱਕ ਤਾਂ ਕਾਫੀ ਨੁਕਸਾਨ ਹੋ ਗਿਆ ਸੀਗਾ ਗੱਡੀ ਕਾਫੀ ਝੁਲਸੀ ਗਈ ਸੀਗੀ ਅੱਗੇ ਦੀ ਕਾਰਵਾਈ ਕਰ ਰਹੇ ਸੀ ਅੱਗੇ ਇਹਨਾਂ ਨੂੰ ਹੁਣ ਲੈ ਕੇ ਜਾਵਾਂਗੇ 174 ਦੀ ਕਾਰਵਾਈ ਜਿਵੇਂ ਵੀ ਹੋਊਗੀ ਉਵੇਂ ਬਿਆਨ ਲਿਖਾਂਗੇ ਉਹਨਾਂ ਦਾ ਵਿਕਰਮ ਸਿੰਘ ਜੀ ਦਾ ਉਦੋਂ ਬਾਅਦ ਨੈਕਸਟ ਕਾਰਵਾਈ ਕਰਾਂਗੇ